ਉਹਨਾਂ ਨੇ ਜਿਹੜੀ ਤਬਾਹੀ ਮਚਾਈ ਆ ਬਹੁਤ ਵੱਡੀ ਪੱਧਰ ਦੇ ਉੱਤੇ। ਅੱਜ ਲੰਗਰ ਦਾ ਪ੍ਰਬੰਧ ਕਰਨ ਵਾਲੀ ਐਨ ਜੀ ਓ ਸੰਗਠਨ ਦਾਨੀ ਸੱਜਣ, ਮੈਂ ਹੈਟ ਆਫ ਕਰਦਾ ਉਹਨਾਂ ਨੂੰ, ਟਾਈਮ ਤੋਂ ਨਿੰਦਾ ਨਹੀਂ ਕਰਦਾ, ਪਰ ਅੱਜ ਉੱਥੇ ਲੰਗਰ ਖਾਣ ਪੀਣ ਦਾ ਸਮਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਦਾਨੀ ਸੱਜਣਾਂ ਵੱਲੋਂ ਵੱਖ ਵੱਖ ਸੰਗਠਨ ਐਨ ਜੀ ਓ ਵੱਲੋਂ ਪਹੁੰਚਾਇਆ ਜਾ ਰਿਹਾ। ਐਂਡ ਮੈਂ ਦਿਲ ਦੀਆਂ ਗਹਿਰਾਈਆਂ 'ਚ ਰਿਣੀ ਆ ਖਾਲਸਾ ਏਡ ਦਾ, ਜਿਹੜੀ ਮਾਨਵਤਾ ਦੀ ਸੇਵਾ ਵਾਸਤੇ ਪੂਰੀ ਦੁਨੀਆ ਦੇ ਅੰਦਰ, ਇਹ ਨਹੀਂ ਇਕੱਲਾ ਉਹ ਦੇਸ਼ ਅੰਦਰ ਜਾਂ ਪੰਜਾਬ ਦੇ ਅੰਦਰ, ਪੂਰੀ ਦੁਨੀਆ ਦੇ ਉੱਤੇ ਕੋਈ ਕੁਦਰਤੀ ਆਫਤ ਆ ਗਈ ਤਾਂ ਅਤੇ ਸਭ ਤੋਂ ਪਹਿਲਾਂ ਖਾਲਸਾ ਏਡ ਦੇ ਵਲੰਟੀਅਰ ਆਪਣੇ ਕਰਮ 'ਤੇ ਆ ਜਾਂਦੇ। ਸੋ ਅੱਜ ਬਹੁਤ ਵੱਡੀ ਪੱਧਰ 'ਤੇ ਖਾਲਸਾ ਏਡ, ਕੱਲ੍ਹ ਅਸੀਂ ਲੋਕ ਇਨਸਾਫ ਪਾਰਟੀ ਦੇ ਸਾਰੇ MLA ਕੌਂਸਲਰ, ਅਸੀਂ ਵੀ ਇੱਕ ਮਹੀਨੇ ਦੀ ਸੈਲਰੀ ਜਿਹੜੀ ਖਾਲਸਾ ਏਡ ਦੇ ਸਹਿਯੋਗ ਵਾਸਤੇ, ਉਹ ਬਹੁਤ ਵੱਡਾ ਕਾਰਜ ਕਰ ਰਿਹਾ। ਸੋ ਮੇਰੀ ਇੱਕ ਤਾਂ ਜਿੰਨੇ ਦਾਨੀ ਸੱਜਣ ਦੇਸ਼ ਵਿਦੇਸ਼ ਦੇ ਵਿੱਚ ਵੱਸਦੇ, ਮੇਰੀ ਅਪੀਲ ਹੈਗੀ ਆ ਵੀ ਹੁਣ ਉੱਥੇ ਲੰਗਰਾਂ ਦੀ ਜ਼ਰੂਰਤ ਨਹੀਂ, ਹੁਣ ਉੱਥੇ ਲਿਕੁਇਡ ਮਨੀ ਦੀ ਜ਼ਰੂਰਤ ਹੈ, ਕਿਉਂਕਿ ਫਸਲਾਂ ਤਬਾਹ ਹੋ ਗਈਆਂ, ਘਰ ਕੋਠੇ ਢਹਿ ਗਏ, ਮਾਲ ਡੰਗਰ ਲੱਖ ਲੱਖ ਡੇਢ ਡੇਢ ਲੱਖ ਰੁਪਈਏ ਦੇ, ਜਿਹੜਾ ਕੋਈ ਮੱਝ ਗਾਂ ਉਹ ਸਾਰੇ ਖਤਮ ਹੋ ਗਏ, ਫਸਲ ਤਬਾਹ ਹੋ ਗਈ, ਦੋ ਦੋ ਢਾਈ ਢਾਈ ਫੁੱਟ ਖੇਤਾਂ ਦੇ ਵਿੱਚ ਗਾਰ ਪਈ ਹੋਈ ਆ, ਉਹਨੂੰ ਵੀ ਸਿਲਟ ਕਰਨਾ, ਉਹ ਸਿਲਟ ਨੂੰ ਹਟਾਉਣਾ। ਸੋ ਹੁਣ ਪੈਸੇ ਦੀ ਦੋਸਤੋ ਜ਼ਰੂਰਤ ਹੈ, ਪੈਸੇ ਦੇ ਨਾਲ ਹੁਣ ਉੱਥੇ ਮੈਡੀਕਲ ਏਡ ਦੀ ਜ਼ਰੂਰਤ ਹੈ, ਕਿਉਂਕਿ ਆਹ ਮੌਸਮ ਮੇਰੇ ਦੋਸਤ ਜਿਹੜੇ ਲੋਕ ਇਨਸਾਫ ਪਾਰਟੀ ਦੇ ਸ਼ਾਹਕੋਟ ਹਲਕੇ ਤੋਂ ਉਹ ਦੱਸਦੇ ਆ ਵੀ ਉੱਥੇ ਬਹੁਤ ਸਾਰੀਆਂ ਬਿਮਾਰੀਆਂ ਦਾ ਪ੍ਰਕੋਪ ਸਟਾਰਟ ਹੋ ਗਿਆ, ਜਿੱਦਾਂ ਟੱਟੀਆਂ ਉਲਟੀਆਂ, ਖਾਜ, ਅੱਖਾਂ ਦਾ ਆਈ ਫਲੂ ਆ ਗਿਆ, ਹਲਕਾ ਬੁਖਾਰ ਆ ਗਿਆ। ਸੋ ਅੱਜ ਅਸੀਂ ਲੋਕ ਇਨਸਾਫ ਪਾਰਟੀ ਵੱਲੋਂ ਸਤਿਕਾਰਯੋਗ ਡਾਕਟਰ ਬਾਜਵਾ ਐਂਡ ਸਤਿਕਾਰਯੋਗ ਡਾਕਟਰ ਕ੍ਰਿਸ਼ਨ ਕਾਂਤ ਅਤੇ ਇਹਨਾਂ ਦਾ ਸਟਾਫ ਅਤੇ ਸਮੇਤ ਅਸੀਂ ਦਵਾਈਆਂ ਘਾਲ ਖਾਏ ਪਛੱਤੋ ਦੇ ਨਾਨਕ ਰਾਹ ਪਛਾਣੇ ਅਤੇ। ਸੋ ਇਹ ਪੰਜਾਬੀਅਤ ਦਾ ਜਿਹੜਾ ਜਜ਼ਬਾ ਗੁਰੂ ਨਾਨਕ ਸਾਹਿਬ ਸਾਨੂੰ ਬਖਸ਼ਿਸ਼ ਕਰਕੇ ਗਏ ਆ, ਜਿੰਨਾ ਹੋ ਸਕਦਾ ਅਸੀਂ ਕੋਸ਼ਿਸ਼ ਕਰਾਂਗੇ। ਅਸੀਂ ਸਾਡਾ ਪਾਣੀ ਸਾਡਾ ਹੱਕ ਮੁਹਿੰਮ ਕੁਛ ਸਮੇਂ ਲਈ ਡਰੋਪ ਕੀਤੀ ਹੈ ਤਾਂ ਜੋ ਸਾਡੀ ਪਾਰਟੀ ਦੇ ਸਾਰੇ ਵਲੰਟੀਅਰ ਸਾਰੇ ਕੰਮ ਛੱਡ ਕੇ ਹੜ ਪੀੜਤਾਂ ਦੀ ਸਹਾਇਤਾ ਮਦਦ ਵਾਸਤੇ ਆਪਣਾ ਕੰਮ ਸਟਾਰਟ ਕਰ ਦੇਣ। ਸੋ ਮੈਂ ਡਾਕਟਰ ਸਾਹਿਬਾਨ ਦਾ ਰਿਣੀ ਹਾਂ ਜਿਨ੍ਹਾਂ ਨੇ ਵਲੰਟੀਅਰ ਲਈ, ਐਂਡ ਅਸੀਂ ਕੋਈ ਇਹਨਾਂ ਨੂੰ ਪੈਸਾ ਨਹੀਂ ਦਿੱਤਾ, ਇਹਨਾਂ ਪੰਜਾਬੀ ਦੋਸਤ, ਇਹ ਦੋਸਤ UP ਤੋਂ ਡਾਕਟਰ ਸਾਹਿਬ ਨੇ ਇਨਸਾਨੀਅਤ ਦਾ ਫਰਜ਼ ਪਛਾਣਦੇ ਹੋਏ ਇਹਨਾਂ ਨੇ ਸਪੋਰਟ ਦਿੱਤਾ। ਉੱਥੇ 10 ਦਿਨ ਲੱਗਣ, 20 ਦਿਨ ਲੱਗੇ, ਮਹੀਨਾ ਲੱਗੇ, ਜਿੰਨੇ ਦਿਨ ਮੈਡੀਕਲ ਸਿਹਤ ਸੇਵਾਵਾਂ ਦੀ ਜ਼ਰੂਰਤ ਹੈਗੀ ਆ ਦੁਆਬਾ ਰੀਜਨ ਦੇ ਵਿੱਚ, ਜਿਹੜਾ ਸ਼ਾਹਕੋਟ ਲੋਹੀਆਂ ਏਰੀਆ ਜਿੱਥੇ ਬਹੁਤ ਵੱਡੀ ਹੜ੍ਹਾਂ ਦੇ ਕਾਰਨ ਤਬਾਹੀ ਹੋਈ ਆ, ਮੈਡੀਕਲ ਸਹੂਲਤਾਂ, ਇੱਕ ਮੋਬਾਈਲ ਹੋਸਪਿਟਲ ਅੱਜ ਅਸੀਂ ਜਾ ਰਹੇ ਹਾਂ, ਅੱਜ ਸਟਾਰਟ ਕਰਾਂਗੇ, ਕੱਲ੍ਹ ਤੋਂ ਇੱਕ ਮੋਬਾਈਲ ਹੋਸਪਿਟਲ ਵੀ ਨਾਲ ਸਟਾਰਟ ਕਰਾਂਗੇ ਤਾਂ ਜੋ ਕੋਈ ਪੇਸ਼ੈਂਟ ਕਿਤੇ ਦੂਰ ਵਾਲੇ ਪਿੰਡ ਦੇ ਵਿੱਚ ਆ, ਕੋਈ ਜਿੱਥੇ ਪਹੁੰਚ ਨਹੀਂ ਹੈਗੀ, ਉੱਥੇ ਮੋਬਾਈਲ ਹੋਸਪਿਟਲ ਦੇ ਵਿੱਚ ਡਾਕਟਰ ਸਾਹਿਬਾਨ ਆਪਣੀ ਟੀਮ ਅਤੇ ਦਵਾਈਆਂ ਸਮੇਤ ਜਾ ਕੇ ਮੈਡੀਕਲ ਸਹੂਲਤ, ਦਵਾਈ ਬੂਟੀ ਕਰ ਸਕਣ। ਸੋ ਮੈਂ ਜਿੱਥੇ ਦਾਨੀ ਸੱਜਣਾਂ ਨੂੰ ਸ਼ੁਕਰੀਆ ਅਦਾ ਕਰਦਾ, ਫਿਰ ਅਪੀਲ ਕਰਦਾ ਵੀ ਹੁਣ ਉੱਥੇ ਪੈਸੇ ਦੀ ਜ਼ਰੂਰਤ ਹੈਗੀ ਆ, ਹੁਣ ਕਿਰਪਾ ਕਰੋ ਕਿ ਇੱਦਾਂ ਦਾ ਇੱਕ, ਚਾਹੇ ਤੁਸੀਂ ਖਾਲਸਾ ਏਡ ਨੂੰ ਦਿਓ, ਖਾਲਸਾ ਏਡ ਨੇ ਵੀ ਪੈਸੇ ਹੀ ਵੰਡਣੇ, ਐਂਡ ਦੂਸਰੀ ਗਵਰਨਮੈਂਟ ਜਿਹੜੀ ਬਹੁਤ ਵੱਡੇ ਵੱਡੇ ਵਾਅਦੇ, ਬਹੁਤ ਵੱਡੇ ਵੱਡੇ ਤੂਫਾਨੀ ਵੱਡੇ ਬਿਆਨ ਦਾਗਦੇ ਸੀ ਵੀ ਅਸੀਂ ਬੜੇ ਪ੍ਰਬੰਧ ਕੀਤੇ ਆ, ਅਫਸੋਸ ਹੈ 12 ਦਿਨ 5 ਜਗ੍ਹਾ ਤੋਂ ਦੁਆਬੇ ਦੇ ਵਿੱਚ ਪਾੜ ਪਿਆ ਹੋਇਆ, 12 ਦਿਨਾਂ ਦੇ ਵਿੱਚ 5 ਜਗ੍ਹਾ ਤੋਂ ਪਿਆ ਹੋਇਆ ਪਾੜ, ਸੀਮੈਂਟ ਦੀਆਂ ਖਾਲੀ ਬੋਰੀਆਂ ਦੇ ਵਿੱਚ ਰੇਤਾ ਭਰ ਕੇ ਹਜੇ ਤੱਕ ਪੂਰਾ ਨਹੀਂ ਕੀਤਾ ਜਾ ਸਕਦਾ, ਅਫਸੋਸ ਹੈ ਇਸ ਗੱਲ ਦਾ। ਕਿੱਥੇ ਹੈਗੀ ਆ ਸਰਕਾਰੀ ਮਸ਼ੀਨਰੀ, ਇੱਕ ਪਾਸੇ ਅਸੀਂ ਹੱਥ ਦੇ ਵਿੱਚ ਠੂਠਾ ਫੜ ਕੇ ਕੇਂਦਰ ਦੇ ਕੋਲੋਂ ਸਹਾਇਤਾ ਮੰਗਣ ਤੁਰੇ ਹੋਏ ਹਾਂ, ਪਰ ਪੰਜਾਬ ਦੇ ਪਾਣੀ ਜਿਹੜੀ ਕਾਨੂੰਨੀ ਕੀਮਤ ਸਾਡਾ ਲੈਣਾ ਅਧਿਕਾਰ ਆ, ਉੱਧਰ ਨੂੰ ਕਿਉਂ ਨਹੀਂ ਤੁਰਦੇ ਤੁਸੀਂ?
ਸੋ ਗਵਰਨਮੈਂਟ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਪੰਜਾਬ ਦਾ ਕੁਦਰਤੀ ਤੌਰ 'ਤੇ ਬਣਦਾ ਹਕੂਕ ਹੈਗਾ, ਕਾਨੂੰਨੀ ਤੌਰ 'ਤੇ ਬਣਦਾ ਹੱਕ ਹੈ ਸਾਡਾ ਪਾਣੀ ਦੀ ਕੀਮਤ, ਗਵਰਨਮੈਂਟ ਉੱਧਰ ਨੂੰ ਤੁਰੇ ਹੜ ਪਿਛੋਕੜ ਦੇ ਵਿੱਚ ਵੀ ਆਉਂਦੇ ਰਹੇ ਆ ਅਤੇ ਭਵਿੱਖ ਦੇ ਵਿੱਚ ਵੀ ਆਉਂਦੇ ਰਹਿਣੇ। ਸਾਡੇ ਕੋਲ ਜੋ ਕੁਦਰਤ ਨੇ ਦਾਤ ਬਖਸ਼ਿਸ਼ ਕੀਤੀ ਹੈ, ਜੇ ਹੜਾਕਾਰ ਲੋਸ ਪੰਜਾਬ ਦਾ, ਲੱਖਾਂ ਏਕੜ ਜ਼ਮੀਨ ਦਰਿਆਵਾਂ ਦੇ ਥੱਲੇ ਪੰਜਾਬ ਦੀ, ਅਤੇ ਫਿਰ ਇਸ ਕੁਦਰਤੀ ਤੌਰ 'ਤੇ ਵਗਦੇ ਪਾਣੀ ਤੋਂ ਕੋਈ ਅਸੀਂ ਨਹਿਰ ਬਣਾ ਕੇ ਭੇਜੀ ਆ ਅਤੇ ਉਹਦੀ ਕੀਮਤ ਪਾਣੀ ਦੀ ਵਸੂਲ ਕਰਨਾ ਪੰਜਾਬੀਆਂ ਦਾ ਕੁਦਰਤੀ ਅਤੇ ਕਾਨੂੰਨੀ ਅਧਿਕਾਰ ਹੈਗਾ। ਸੋ ਸਰਕਾਰਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਲੋਕਾਂ ਦੇ ਜ਼ਰੀਏ, ਤੁਹਾਡੇ ਜ਼ਰੀਏ, ਵੀ ਆਪਣੇ ਅਸਲ ਕਾਨੂੰਨ ਸ਼ਕਤੀ ਦੇ ਉੱਤੇ ਜੋ ਕਾਨੂੰਨ ਰਾਈਟ ਉਹਦੇ 'ਤੇ ਵੀ ਆ ਜਾਓ। ਸੋ ਮੈਂ ਫਿਰ ਸਾਰੇ ਦੋਸਤਾਂ ਦਾ, ਤੁਹਾਡਾ, ਮੀਡੀਆ ਦਾ, ਖਾਸ ਕਰਕੇ ਡਾਕਟਰ ਸਾਹਿਬਾਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਸੋ ਅਸੀਂ ਸ਼ਾਹਕੋਟ ਵਾਲੀ ਸਾਈਡ, ਲੋਹੀਆਂ ਸਾਈਡ, ਦੁਆਬਾ ਸਾਈਡ ਜਾ ਕੇ ਜਿੰਨੇ ਦਿਨ ਉੱਥੇ ਸਿਹਤ ਸਹੂਲਤਾਂ ਦੀ ਜ਼ਰੂਰਤ ਹੋਈ, ਗੁਰੂ ਕਿਰਪਾ ਕਰੇ, ਜ਼ਰੂਰ ਆਪਣੇ ਵੱਲੋਂ ਪੂਰੀ ਸੇਵਾ ਦਾ ਯਤਨ ਕਰਾਂ। ਸਾਹਮਣੇ ਹੈ ਜੀ।